ਹਾਂਜੀ ਸਤਿ ਸ਼੍ਰੀ ਅਕਾਲ ਬਾਬਿਓ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅਤੇ ਅੱਜ ਦੀ ਆਊਟਫਿਟ ਦੇ ਵਿੱਚ ਮੈਂ ਮੋਰ ਪੰਖੀਆਂ ਕਲਰ ਦੀ ਸ਼ਰਟ ਵੇਅਰ ਕੀਤੀ ਹੈ ਅਤੇ ਨਾਲ ਮੈਂ ਦਸਤਾਰ ਸਜਾਈ ਹੈ ਬਲੈਕ ਕਲਰ ਦੀ। ਅਤੇ ਅੱਜ ਦੀ ਸਾਡੀ ਰੂਟੀਨ ਦੇ ਵਿੱਚ ਅਸੀਂ ਪਹਿਲਾਂ ਜਾਵਾਂਗੇ ਗੇੜੀ ਮਾਰਨ ਅਤੇ ਤੁਹਾਨੂੰ ਦੱਸਾਂਗੇ ਅਸੀਂ ਆਪਣੇ ਦਾ ਰਾਹ ਦਾ, ਜੋ ਵੀ ਸਾਨੂੰ ਮਿਲੂਗਾ, ਜੋ ਵੀ ਸਜੈਸ਼ਨਸ ਮਿਲਣਗੀਆਂ ਸਭ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਹਾਂਗੇ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਸ਼ਾਮ ਨੂੰ ਮਿਲਾਂਗੇ ਦੁਕਾਨ 'ਤੇ, ਅਤੇ ਜੋ ਵੀ ਸਾਡੀਆਂ ਸ਼ੋਪ 'ਤੇ ਐਕਟੀਵਿਟੀਜ਼ ਹੋਣਗੀਆਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੰਗਾ ਬਾਬਿਓ, ਮਿਲਦੇ ਹਾਂ ਦੁਬਾਰਾ। ਬੁਲਟ ਦੇ ਹੋ ਗਏ ਸਵਾਰ, ਅਸੀਂ ਨਿਕਲ ਪਏ ਗੇੜੀ ਮਾਰਨ। ਨਾਲ ਆਪਣੇ ਹੈਗੇ ਪਾਪਾ ਜੀ। ਪਾਪੀ ਹੈਲੋ ਕਰੋ। ਹੈਲੋ। ਅਤੇ ਸਾਨੂੰ ਅੱਗੇ ਮਿਲਿਆ ਫਾਟਕ ਬੰਦ, ਟ੍ਰੇਨ ਆ ਰਹੀ ਆ ਅਤੇ ਫਿਰ ਇਸ ਤੋਂ ਬਾਅਦ ਅਸੀਂ ਜਾਵਾਂਗੇ ਅੱਗੇ। ਟ੍ਰੇਨ ਵੀ ਹੈਗੀ ਆ ਛੇਤੀ, ਹੁਣ ਅਸੀਂ ਨਿਕਲਾਂਗੇ ਜਲਦੀ ਆਪਣੀ ਅਗਲੀ ਗੇੜੀ ਮਾਰਨ। ਮਾਰਦੇ ਗੇੜੀ ਸਾਨੂੰ ਇੱਕ ਲੱਭਾ ਆਪਣੇ ਕੀ ਕਹਿੰਦੇ ਨੂੰ ਬਾਗ, ਅੰਬਾਂ ਦਾ। ਪਿੱਛੇ ਦੇਖ ਸਕਦੇ ਹੋ ਮੇਰੇ ਅੰਬਾਂ ਦਾ ਬਾਗ, ਅਤੇ ਇਹਨਾਂ ਦੇ ਵਿੱਚ ਇਹਨਾਂ ਨੇ ਰੱਖੀਆਂ ਆ ਮਧੂ ਮੱਖੀਆਂ। ਹੁਣ ਮੈਂ ਤੁਹਾਨੂੰ ਉਹਦੇ ਬੋਕਸ ਦਿਖਾਉਂਦਾ ਅੰਦਰ ਜਾ ਕੇ। ਇਹ ਆ ਬਾਬੇ ਮਧੂ ਮੱਖੀਆਂ ਵਾਲੇ ਬੋਕਸ ਇਕੱਠੇ ਕਰਕੇ ਰੱਖੇ ਆ। ਇਹਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ ਮਧੂ ਮੱਖੀਆਂ, ਹਨੀ ਬੀਜ, ਸ਼ਹਿਦ ਬਣਦੇ ਆ। ਕਾਫੀ ਸਾਰੇ ਬੋਕਸ ਇੱਥੇ ਰੱਖੇ ਆ, ਇੱਥੇ ਡਬਲ ਡਬਲ ਫਾਇਦਾ ਹੋ ਰਿਹਾ। ਉੱਪਰ ਬਾਗ ਆਪਣੇ ਅੰਬਾਂ ਦੇ, ਥੱਲੇ ਮਧੂ ਮੱਖੀਆਂ ਦੇ ਰੱਖੇ ਆ ਡੱਬੇ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰਾ ਮਿਲਾਂਗੇ ਥੋੜ੍ਹੀ ਦੇਰ ਬਾਅਦ। ਅਸੀਂ ਆਪਣੀ ਨੂੰ ਗੇੜੀ ਨੂੰ ਲੱਗੇ ਹਾਂ ਕਰਨ ਕੰਟੀਨਿਊ। ਦੁਬਾਰਾ ਜੋ ਕਿਤੇ ਸਾਨੂੰ ਫਿਰ ਇੱਦਾਂ ਦੀ ਚੀਜ਼ ਮਿਲੀ ਅਸੀਂ ਤੁਹਾਨੂੰ ਦੁਬਾਰਾ ਜ਼ਰੂਰ ਦਿਖਾਵਾਂਗੇ। ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਪੁੱਜ ਗਏ ਹਾਂ ਬਾਬਿਓ ਆਪਣੇ ਘਰ, ਅਤੇ ਰੋਟੀ ਪਾਣੀ ਖਾ ਕੇ ਹੁਣ ਅਸੀਂ ਦੁਬਾਰਾ ਰੈਡੀ ਹੋ ਚੁੱਕੇ ਹਾਂ ਦੁਕਾਨ ਵਾਸਤੇ। ਅਤੇ ਚਾਹ ਪੈ ਰਹੀ ਹੈ ਸਾਡੀ ਹਜੇ ਬੋਤਲ 'ਚ, ਚਾਹ ਲੈ ਕੇ ਅਸੀਂ ਹੁਣ ਨਿਕਲਾਂਗੇ ਸਿੱਧਾ ਦੁਕਾਨ 'ਤੇ, ਫਿਰ ਤੁਹਾਨੂੰ ਅਸੀਂ ਦੁਕਾਨ 'ਤੇ ਜਾ ਕੇ ਮਿਲਾਂਗੇ ਚਾਹ ਪੀਂਦੇ ਹੋਏ। ਹਾਂਜੀ ਬਾਬੇ, ਪੁੱਜ ਚੁੱਕੇ ਹਾਂ ਆਪਣੀ ਦੁਕਾਨ 'ਤੇ ਅਤੇ ਚਾਹ ਦੇ ਕੱਪ ਅਸੀਂ ਕਰ ਲਏ ਆਪਣੇ ਰੈਡੀ। ਅਤੇ ਆਹ ਸਾਡੇ ਹੋ ਚੁੱਕੇ ਨੇ ਚਾਹ ਦੇ ਕੱਪ ਰੈਡੀ, ਅਤੇ ਹੁਣ ਤਾਂ ਅਸੀਂ ਤੁਹਾਨੂੰ ਮਿਲਾਂਗੇ ਥੋੜ੍ਹੀ ਦੇਰ ਬਾਅਦ ਕੁਛ ਨਾ ਕੁਛ ਐਕਟੀਵਿਟੀਜ਼ ਦੇ ਨਾਲ, ਖੇਡਾਂ ਮੁੱਤਾਂ ਦੇ ਨਾਲ, ਗੱਲਾਂ ਦੇ ਨਾਲ। ਇੱਦਾਂ ਹੀ ਦੇਖਦੇ ਤੁਸੀਂ ਸਾਡਾ ਚੈਨਲ 'ਤੇ, ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। ਠੀਕ ਆ ਜੀ, ਤਾਂ ਪਹਿਲੇ ਹੋ ਗਏ ਅੱਜ ਅਸੀਂ ਖੜ੍ਹੇ ਹਾਂ ਦੁਕਾਨੋਂ ਬਾਹਰ। ਕੰਮ ਅੱਜ ਵੀ ਸਵੇਰ ਦਾ ਹੈ ਨਹੀਂ ਕੋਈ ਕੀਤਾ, ਅਤੇ ਨਾ ਕੋਈ ਉੱਦਾਂ ਸਾਨੂੰ ਕੰਮ ਹੈ, ਅਤੇ ਅੱਜ ਕੋਈ ਐਕਟੀਵਿਟੀ ਵੀ ਨਹੀਂ ਹੈਗੀ ਆਪਣੀ ਖਾਸ। ਯਾਨੀ ਕਿ ਇਹ ਤਾਂ ਭਾਅ ਜੀ ਵੀ ਵਿਹਲੇ ਹੋ ਕੇ ਟਾਈਮ ਪਾਸ ਕਰਨ ਸਾਡੇ ਤੋਂ ਆ ਜਾਂਦੇ ਆ। ਸਵਾਨ ਤੇ ਪਿਆਰੇ ਵਿਦਿਆਰਥੀ, ਉਹ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਹੋਣਹਾਰ ਵਿਅਕਤੀ ਨਿੱਕੇ ਭਾਣੇ 320 ਰੁਪਏ ਜਿੱਤੇ ਰਾਦੇ ਡ੍ਰੀਮ 11 ਚੋਂ। ਆਜੋ ਜੀ, ਕੀ ਹਾਲ ਚਾਲ ਨੇ ਸਭ? ਕਿਦਾਂ? ਠੀਕ ਆ ਆਪਣੇ ਪੰਕਜ ਵੀਰ ਵੀ ਆ, ਕੱਲ ਦੇ ਬਲੌਗ 'ਚ ਤੁਹਾਡਾ ਭਰਾ ਲੱਭਿਆ ਨਹੀਂ, ਅੱਜ ਭਰਾ ਗਿਆ ਜ਼ਰੂਰ। ਹੋਰ ਸੁਣਾਓ ਸਭ, ਸਾਡੀ ਫੈਮਿਲੀ ਕਿੱਦਾਂ? ਸਭ ਵਧੀਆ ਹੈਗੀ ਆ? ਮੁੰਡੇ ਦੋਨੇ ਆਪਣੇ ਭਰਾ ਨੇ, ਸ਼ੇਰ ਭਰਾ। ਪਰ ਇਹ ਟੀ ਸ਼ਰਟ ਨਹੀਂ ਬਦਲੀ ਕਦੀ। ਟੀ-ਸ਼ਰਟ ਨੂੰ ਕਿੰਨਾ ਟਾਈਮ ਹੋ ਗਿਆ? 4-5 ਹਫ਼ਤੇ ਹੋਏ ਜੀ। ਸਾਊਥ ਅਫਰੀਕਾ ਤੋਂ ਇਹ ਟੀ ਸ਼ਰਟ 520 ਰੁਪਏ ਦੀ ਹੈ, ਉੱਧਰ ਸਾਹਮਣੇ ਡਾਲਰ ਦੀ ਹੈ, $520 ਦੀ। ਬੇਲੇ ਬੈਠੇ ਇਹਨਾਂ ਦਾ ਟਾਈਮ ਪਾਸ ਨਹੀਂ ਹੁੰਦਾ, ਤੇ ਇਹਨਾਂ ਨੇ ਕੀਤਾ ਥੋੜ੍ਹਾ ਜਿਹਾ ਯੁੱਧ ਇੱਥੇ, ਦੇਖ ਰਹੇ ਹੋ ਤੁਸੀਂ ਅੱਗੇ ਜਿੱਦਾਂ। ਇੱਕ
ਓ ਜੋਲਾ 1 2 3 ਆ ਦੋ ਦੋ ਆ ਆ ਜੋਰ ਜਿਹੜਾ ਫਾਈਟ 'ਚ ਤਬਦੀਲ ਹੋ ਗਿਆ ਓਏ ਆਪ ਜੀ ਕੋ ਗਿਆ ਆ ਜੋਰ ਮਾਰ ਆਪ ਜੀ ਕੋ ਗਿਆ ਚੱਲ ਆਪ ਤਬਦੀਲ ਹੋ ਗਿਆ ਪਤਾ ਲੱਗਦਾ ਮੁੰਡਾ ਕਮਜ਼ੋਰ ਹੈਗਾ ਇਹਨੂੰ ਇਹਨੂੰ ਬੋਲ ਬਿੱਟੇ ਲੋੜ ਹੈ ਇਹਨੂੰ ਗਵਰਨਮੈਂਟ ਦੁੱਧ ਦੀ ਲੋੜ ਹੈਗੀ ਹੈ ਹੁਣ ਨਹੀਂ ਹੁਣ ਨਹੀਂ ਬੰਦਾ ਨੇ ਇੱਕ ਵਾਰ ਉਹ ਜਵਾਕ ਆ ਗਿਆ ਜਵਾਕਾਂ ਨੂੰ ਤੈਨੂੰ ਲੋੜ ਹੈ ਪੈਟਾਂ ਦੇ ਦੁੱਧ ਨਾ ਪੀਏ ਕਰੋ ਜਿਹੜੇ ਤੁਸੀਂ ਪੀਂਦੇ ਹੋ ਪੈਟਾਗਰੀ ਦੀ ਲੋੜ ਹੈ ਜਿਹੜਾ ਕੁੱਤੇ ਖਾਂਦੇ ਆ ਪੈਟਾਗਰੀ ਦਾ ਨਾ ਪੈਟਾਗਰੀ ਦੀ ਲੋੜ ਹੈ 12 ਸਾਲ ਦਾ 70 ਸਾਲ ਦਾ ਬੁੱਢਾ ਹੋ ਗਿਆ ਤਾਂ ਵੀ ਭਾਜੀ ਇੱਧਰ ਆਓ ਮੇਰੇ ਲਾਗੇ ਇਹ ਤੁਸੀਂ ਲੜਾਈ ਤੋਂ ਬਾਅਦ ਕਿੱਦਾਂ ਦਾ ਫੀਲ ਕਰ ਰਹੇ ਹੋ ਤੁਸੀਂ ਕਿਹੜੇ ਦਾ ਪਾਉਣੇ ਚਾਹੁੰਦੇ ਸੀ ਤੇ ਤੁਹਾਡੇ ਤੋਂ ਕਿਹੜੇ ਨਹੀਂ ਪਏ ਨਹੀਂ ਨਹੀਂ ਜਵਾਬ ਮੈਂ ਕਿਹਾ ਕੀ ਕਹਿਣੇ ਨਿਆਣੇ ਆ ਡੱਟ ਕੇ ਅੱਗੇ ਅੱਛਾ ਲੱਗਦਾ ਤਾਂ ਨਹੀਂ ਵੈਸੇ ਇਹ ਹਿਸਾਬ ਨਹੀਂ ਨਹੀਂ ਯਾਰ ਭਾਈ ਤੈਨੂੰ ਪਤਾ ਇਹ ਮੈਂ ਜੋ ਨਹੀਂ ਦੱਸਦਾ ਮੈਂ ਸੱਟ ਲੱਗ ਨਹੀਂ ਪੈਸੇ ਮੇਰੇ ਲੱਗਣੇ ਭਾਈ ਨੂੰ ਜ਼ਿਆਦਾ ਪੈਸਿਆਂ ਦਾ ਟੈਨਸ਼ਨ ਹੈ ਨਹੀਂ ਨਾ ਕੋਲ ਹਿਸਾਬ ਦੇ ਹੁੰਦੇ ਆਪਣੇ ਤੋਂ ਜੀ ਅਤੇ ਤਾਂ ਕਰਕੇ ਥੋੜ੍ਹਾ ਜਿਹਾ ਹਿਸਾਬ ਨਹੀਂ ਰਹੀਦਾ ਹੋਰ ਵੀ ਭਾਅ ਕੀ ਕਹਿਣਾ ਚਾਹੋਗੇ ਬਸ ਕਹਿਣਾ ਕੁਝ ਨਹੀਂ ਬਸ ਦਰਸ਼ਕਾਂ ਨੂੰ ਤੁਸੀਂ ਕੀ ਸੁਖਾਉਣਾ ਚਾਹੋਗੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਚੈਨਲ ਨੂੰ ਲਾਈਕ ਕਰੋ ਅਤੇ ਵੀਡੀਓ ਨੂੰ ਕਰਿਆ ਕਰੋ ਸ਼ੇਅਰ ਅਤੇ ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਥੋੜ੍ਹੀ ਦੇਰ ਬਾਅਦ ਦੁਬਾਰਾ ਅੱਜ ਸਾਡੇ ਕਰਨ ਭਾਅ ਜੀ ਹੁਣੀ ਆਏ ਸਾਨੂੰ ਮਿਲਣ ਮਹਤਾਬਪੁਰ ਤੋਂ ਦਸ਼ਮੇਸ਼ ਦਸ਼ਮੇਸ਼ ਸਕੂਲ ਭਾਅ ਜੀ ਪੜ੍ਹਦੇ ਆ ਅਤੇ ਬੜੇ ਦਿਨਾਂ ਬਾਅਦ ਸਾਨੂੰ ਅੱਜ ਮਿਲਣ ਆਏ ਆ ਸਾਡੇ ਵਲੌਗ ਦੇਖਣ ਤੋਂ ਬਾਅਦ ਪਹਿਲਾਂ ਕਦੋਂ ਮਿਲੇ ਸੀ 15-20 ਦਿਨ ਹੋ ਗਏ ਸਕੂਲ ਵਧੀਆ ਚੱਲਦਾ ਪੜ੍ਹ ਵੀ ਲਿਆ ਕਰੋ ਬਸ ਚੱਲ ਉੱਡੇ ਫਿਰ ਪੜ੍ਹਦੇ ਹਾਏ ਹੋਈ ਨਹੀਂ ਚੱਲੂ ਨਹੀਂ ਚੱਲ ਕਿਹੜੀ ਕਲਾਸ ਹੋ ਗਿਆ ਸੱਚੀ ਸੌਂਗਾ ਸੌ ਲੱਗੇ ਪਾਸ ਹੋ ਗਿਆ ਤੂੰ ਹੋਰ ਲੱਗਦਾ ਹੈ ਨਹੀਂ 70 ਆਏ ਆ 70 ਨੰਬਰ ਆਏ ਕਿ 70% ਆਏ 70% ਅੱਛਾ ਦੋ ਜਗ ਵਾਰ ਦਾ ਢਾਲ ਗਿਆ ਜੀ ਬਚ ਗਏ ਕੰਪਾਰਟਮੈਂਟ ਆ ਹਾਂ ਚਲੋ ਕੋਈ ਨਹੀਂ ਇੰਨਾ ਹਾਸੇ ਖੇਡੀਆਂ ਬਾਅਦ ਚੱਲਦੀਆਂ ਰਹਿੰਦੀਆਂ ਆ ਅਤੇ ਮੁੜ ਕੇ ਮਿਲਾਂਗੇ ਤੁਹਾਨੂੰ ਥੋੜ੍ਹੀ ਦੇਰ ਬਾਅਦ ਅਸੀਂ ਹਾਸੀਆਂ ਖੇਡੀਆਂ ਦੇ ਨਾਲ ਗੱਲਾਂ ਬਾਤਾਂ ਦੇ ਨਾਲ ਇੱਦਾਂ ਹੀ ਸਾਨੂੰ ਦੇਖਦੇ ਰਹੋ ਥੈਂਕ ਯੂ ਵਿਹਲੇ ਗੱਲਾਂ ਮਾਰਨ ਤੋਂ ਬਾਅਦ ਬਾਬੇ ਉਹ ਆ ਚੁੱਕੇ ਹਾਂ ਅਸੀਂ ਥੱਕ ਪਏ ਹੁਣਾਂ ਤੋਂ ਸਪਰਿੰਗ ਰੋਡ ਖਾਣ ਅਤੇ ਸਾਡੇ ਸਪਰਿੰਗ ਰੋਡ ਅਜੇ ਬਣਦੇ ਪਏ ਆ ਹੈਪੀ ਭਾਅ ਜੀ ਹੈਲੋ ਹਾਏ ਕਰ ਦਿਉ ਹੈਲੋ ਹਾਏ ਅਤੇ ਭਾਅ ਜੀ ਹੁਣ ਮੇਰੇ ਹਿਸਾਬ ਦਾ ਥੋੜ੍ਹਾ ਘੱਟ ਹੁੰਦਾ ਸਿਖਾਵਾਂਗੇ ਭਾਅ ਜੀ ਨੂੰ ਹੌਲੀ ਹੌਲੀ ਅਤੇ ਮਿਲਦੇ ਹੁਣ ਤੁਹਾਨੂੰ ਦੁਬਾਰਾ ਅਸੀਂ ਆਪਣਾ ਜਾਦੂ ਸਪੈਸ਼ਲ ਜਾਦੂ ਮਸਾਲਾ ਹਨਾ ਭਾਅ ਜੀ ਇਹ ਹੋ ਚੁੱਕੀ ਆਪਣੀ ਪਲੇਟ ਨੂੰ ਖਾ ਪੀ ਕੇ ਤਾਂ ਸਵਾਦ ਦੱਸਾਂਗੇ ਬਾਅਦ 'ਚ ਘਰ ਪਹੁੰਚ ਕੇ ਮਿਲੇ ਤੁਹਾਨੂੰ ਬਾਅਦ 'ਚ ਬਾਬੇ ਉਹ ਹੈਪੀ ਭਾਅ ਜੀ ਹੁਣਾਂ ਤੋਂ ਖਾ ਪੀ ਕੇ ਸਾਡਾ ਦਿਲ ਕਾਫੀ ਖੁਸ਼ ਹੋਇਆ ਅਤੇ ਸਵਾਦ ਕਾਫੀ ਵਧੀਆ ਹੈਪੀ ਭਾਅ ਜੀ ਹੁਣਾਂ ਦਾ ਅਤੇ ਆਉਂਦੇ ਜਾਂਦੇ ਜਦੋਂ ਵੀ ਤੁਸੀਂ ਕਿਤੇ ਭੰਗਾਲਾ ਤੋਂ ਕਰੋਸ ਕਰਦੇ ਹੋਵੋਗੇ ਜੀ ਟੀ ਰੋਡ ਤੋਂ ਅਤੇ ਤੁਸੀਂ ਹੈਪੀ ਭਾਅ ਹੁਣਾਂ ਦੀ ਉੱਥੇ ਦੇਖ ਸਕਦੇ ਹੋ ਕਾਰਟ ਉੱਥੇ ਤੁਸੀਂ ਵਿਜ਼ਿਟ ਜ਼ਰੂਰ ਕਰੋ ਕਾਫੀ ਵਧੀਆ ਟੇਸਟ ਹੁੰਦਾ ਭਾਅ ਜੀ ਹੁਣਾਂ ਦਾ ਅਤੇ ਇੱਦਾਂ ਹੀ ਤੁਹਾਨੂੰ ਮਿਲਦੇ ਰਹਾਂਗੇ ਹਾਂਜੀ ਚੰਗਾ ਫਿਰ ਗਾਈ ਸਾਰਿਆਂ ਨੂੰ ਹੁਣੇ ਹੀ ਮਿਲਾਂਗੇ ਤੁਹਾਨੂੰ ਕੱਲ੍ਹ ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੁਝ ਐਕਟੀਵਿਟੀਜ਼ ਦੇ ਨਾਲ ਜੇ ਕੋਈ ਹੋਈਆਂ ਤਾਂ
ਤੇ ਬਾਕੀ ਇੱਦਾਂ ਹੀ ਦੇਖਦੇ ਰਹੋ ਸਾਡਾ ਯੂਟਿਊਬ ਚੈਨਲ, ਵੱਧ ਤੋਂ ਵੱਧ ਕਰੋ ਲਾਈਕ ਕਮੈਂਟ ਸ਼ੇਅਰ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਕਰ ਦਿਓ ਸ਼ੇਅਰ ਅਤੇ ਬੈਲ ਦਾ ਆਈਕਨ ਵੀ ਦੱਬ ਦਿਆ ਕਰੋ ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਮਿਲੂਗਾ। ਥੈਂਕ ਯੂ।